1947 ਦੀਆਂ ਪੁਰਾਣੀਆਂ ਯਾਦਾਂ ਨੂੰ ਸਾਂਭੀ ਬੈਠੀ ਹੈ ਮਸਜਿਦ। ਦੇਖੋ ਜੀ, ਮੈਂ ਇੱਥੇ 50 ਸਾਲ ਤੋਂ ਬੈਠਾ ਹੋਇਆ, ਲੇਕਿਨ ਸਨ 47 ਦੇ ਵੇਲੇ ਜੇਲੇ ਡਵਾਈ ਤੇ ਉਸਦੇ ਆਸੇ ਪਾਸੇ ਮੁਸਲਮ ਆਬਾਦੀ ਸੀ, ਅੱਗੇ ਆਬਾਦੀ ਕਹਿੰਦੇ ਆ ਬੰਬੇ ਵਾਲੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਅਮਰਦੀਪ ਸਿੰਘ ਪੁਰੀਆ ਅੱਜ ਅੰਮ੍ਰਿਤਸਰ ਸਾਹਿਬ ਵਿੱਚ ਘੁੰਮ ਰਹੇ ਸਾਂ। ਸੋ ਇਹ ਇੱਕ ਪੁਰਾਣੀ ਮਸਜਿਦ ਦੇ ਲਾਗੇ ਦੁਕਾਨਦਾਰ ਨਾਲ ਗੱਲਬਾਤ ਕਰਾਵਾਂਗੇ ਅਤੇ ਜਾਣਨ ਦੀ ਕੋਸ਼ਿਸ਼ ਕਰਾਂਗੇ ਇਹ ਪੁਰਾਣੇ ਬਾਜ਼ਾਰ ਅਤੇ ਮਸਜਿਦ ਦੇ ਬਾਰੇ। ਸੋ ਇਹ ਮਸਜਿਦ 1947 ਤੋਂ ਪਹਿਲਾਂ, ਜਦੋਂ ਆਜ਼ਾਦੀ ਤੋਂ ਪਹਿਲਾਂ ਦੀ ਬਣੀ ਹੋਈ ਆ, ਸੋ ਉਸ ਟਾਈਮ ਇਹ ਨਵੀਂ ਨਵੀਂ ਬਣੀ ਜਾਂ ਥੋੜ੍ਹਾ ਟਾਈਮ ਬਣੀ ਨੂੰ ਕਹਿ ਸਕਦੇ ਹੋ, ਕਿਉਂਕਿ ਤੁਸੀਂ ਵੇਖ ਸਕਦੇ ਹੋ ਕਿ ਉੱਪਰ ਰੰਗ ਜਿਹੜਾ ਕੀਤਾ ਹੋਇਆ, ਇੱਕ ਗੁੰਬਤ ਨੂੰ ਕੀਤਾ ਰੰਗ ਅਤੇ ਬਾਕੀਆਂ ਨੂੰ ਨਹੀਂ। ਹੋ ਸਕਦਾ ਹੈ ਉਸ ਵੇਲੇ ਰੰਗ ਦਾ ਕੰਮ ਚੱਲਦਾ ਹੋਵੇ, ਇਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਆ। ਸੋ ਇਹ ਪੁਰਾਣੀ ਮਸਜਿਦ ਉਸ ਪੁਰਾਣੇ ਸਮੇਂ ਦੀਆਂ ਯਾਦਾਂ ਨੂੰ ਸਾਂਭੀ ਬੈਠੀ ਅਤੇ ਉਸ ਖੂਬਸੂਰਤੀ ਨੂੰ ਸਾਂਭੀ ਬੈਠੀ। ਤੁਸੀਂ ਵੇਖ ਸਕਦੇ ਹੋ ਕਿੰਨੀ ਮਿਹਨਤ ਦੇ ਨਾਲ ਇਸ ਨੂੰ ਤਿਆਰ ਕੀਤਾ ਹੋਵੇਗਾ ਅਤੇ ਕਿੰਨੀ ਦਿਲਕਸ਼ ਅਤੇ ਖੂਬਸੂਰਤ ਇਹ ਇਮਾਰਤ ਉਹ ਪੁਰਾਣੀਆਂ ਯਾਦਾਂ ਨੂੰ ਸਾਂਭੀ ਬੈਠੀ। ਸੋ ਇਹ ਪੁਰਾਣੀਆਂ ਇਮਾਰਤਾਂ ਕਾਫੀ ਉਚਾਈ 'ਤੇ ਬਣੀਆਂ ਹੁੰਦੀਆਂ ਹਨ ਅਕਸਰ ਹੀ ਆਪਾਂ ਵੇਖਿਆ, ਕਿਉਂਕਿ ਉਹਨਾਂ ਟਾਈਮਾਂ ਦੇ ਵਿੱਚ ਪਾਣੀ ਵਗੈਰਾ ਆਉਣ ਦਾ ਜ਼ਿਆਦਾ ਚਾਂਸ ਹੁੰਦੇ ਸਨ ਅਤੇ ਇੱਕ ਉਚਾਈ ਤੋਂ ਦੂਰ ਤੱਕ ਵੇਖਿਆ ਜਾ ਸਕਦਾ ਸੀ, ਇਸ ਕਰਕੇ ਕਿਲੇ ਵੀ ਜਿਹੜੇ ਜ਼ਿਆਦਾਤਰ ਉਚਾਈ 'ਤੇ ਹੀ ਬਣੇ ਹੁੰਦੇ ਹਨ। ਸੋ ਇਸ ਦੀ ਖੂਬਸੂਰਤੀ ਦਾ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਅੱਜ ਕੱਲ੍ਹ ਜਿਹੜੀਆਂ ਨਵੀਆਂ ਬਣੀਆਂ ਇਮਾਰਤਾਂ ਨਾਲੋਂ ਵੀ ਇਹ ਉਚਾਈ 'ਤੇ ਆ। ਸੋ ਚਾਹੇ ਅਸੀਂ ਇੰਨੀ ਤਰੱਕੀ ਕਰ ਗਏ, ਪਰ ਇਹ ਉਹਨਾਂ ਟਾਈਮਾਂ ਦੇ ਵਿੱਚ ਵੀ ਕਾਰਾਗਰੀ ਵੇਖਣ ਯੋਗ ਸੀ। ਸੋ ਆਪਾਂ ਇੱਕ ਦੁਕਾਨਦਾਰ ਨਾਲ ਵੀ ਗੱਲਬਾਤ ਕਰਾਵਾਂਗੇ ਜੋ ਪਿਛਲੇ ਕਾਫੀ ਸਮੇਂ ਤੋਂ ਇੱਥੇ ਹੀ ਦੁਕਾਨ ਕਰ ਰਹੇ ਆ ਅਤੇ ਉਹਨਾਂ ਨੇ ਇਸ ਇਮਾਰਤ ਨੂੰ ਪਿਛਲੇ ਲੰਬੇ ਸਮੇਂ ਤੋਂ ਵੇਖਿਆ ਆ ਅਤੇ ਉਸ ਦੀਆਂ ਤਬਦੀਲੀਆਂ ਅਤੇ ਕਿਵੇਂ ਦੀ ਹੈ ਜਾਂ ਅਜੋਕੇ ਸਮੇਂ ਦੇ ਵਿੱਚ, ਸਾਰੀ ਗੱਲਬਾਤ ਤੁਹਾਡੇ ਨਾਲ ਕਰਾਵਾਂਗੇ। ਬਣੇ ਰਹਿਣਾ, ਧੰਨਵਾਦ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਅਮਰਦੀਪ ਸਿੰਘ ਪੁਰੀਆ, ਮੇਰੇ ਨਾਲ ਵਿਜੇ ਕੁਮਾਰ ਜੀ ਆ ਅੰਮ੍ਰਿਤਸਰ ਤੋਂ, ਅਤੇ ਇੱਥੇ ਇੱਕ ਪੁਰਾਣੀ ਮਸਜਿਦ ਨੁਮਾ ਇਮਾਰਤ ਦੇਖੀ ਸੀ। ਇਸ ਇਮਾਰਤ ਬਾਰੇ, ਇਸ ਬਾਜ਼ਾਰ ਬਾਰੇ ਤੁਹਾਨੂੰ ਥੋੜ੍ਹੀਆਂ ਗੱਲਾਂ ਬਾਤਾਂ ਕਰਾਵਾਂਗੇ ਇਹਨਾਂ ਦੇ ਨਾਲ। ਇਹਨਾਂ ਦੀ ਇੱਥੇ ਦੁਕਾਨ ਆ ਪਰਦਿਆਂ ਦੀ ਸਾਹਮਣੇ ਇੱਕਦਮ। ਇਹ ਪਹਿਲਾਂ ਤੁਸੀਂ ਮਸਜਿਦ ਬਾਰੇ ਜੋ ਬਜ਼ੁਰਗਾਂ ਨੇ ਸੁਣਿਆ ਕੋਈ ਗੱਲਬਾਤ ਦੱਸਿਓ ਜੀ। ਦੇਖੋ ਜੀ, ਮੈਂ ਇੱਥੇ 50 ਸਾਲ ਤੋਂ ਬੈਠਾ ਹੋਇਆ, ਲੇਕਿਨ ਸਨ 47 ਦੇ ਵੇਲੇ ਜੇਲੇ ਡਿਵਾਈਡੇਸ਼ਨ ਹੋਈ ਆ, ਕੁਛ ਲੋਕ ਉੱਧਰ ਚਲ ਗਏ, ਕੁਛ ਉੱਧਰੋਂ ਇੱਧਰ ਆ ਗਏ। ਉਸ ਵੇਲੇ ਮਸਜਿਦ ਤਿਆਰ ਹੋ ਰਹੀ ਸੀ ਅਤੇ ਉਹਨਾਂ ਨੂੰ ਇੱਥੋਂ ਛੱਡ ਕੇ ਜਾਣਾ ਪਿਆ। ਇਸ ਵੇਲੇ ਉੱਪਰੋਂ ਗਿਰਨੀ ਸ਼ੁਰੂ ਹੋ ਗਈ ਹੈ। ਠੀਕ ਹੈ ਜੀ। ਅਤੇ ਇਹ ਬਾਜ਼ਾਰ ਦਾ ਕੀ ਨਾਂ ਆ? ਅਤੇ ਇਸ ਵੇਲੇ 47 ਵੇਲੇ ਮੁਸਲਿਮ ਪਰਿਵਾਰ ਰਹਿੰਦੇ ਸਨ ਇੱਥੇ? ਨਹੀਂ, ਉਹ ਵੇਖੇ ਨਹੀਂ ਅਸੀਂ, ਪਰ ਉਸ ਵੇਲੇ ਰਹੇ ਨਹੀਂ ਅਜੇ, ਜਦੋਂ ਕੰਪਲੀਟ ਹੀ ਨਹੀਂ ਹੋਈ ਅਤੇ ਆਸੇ ਪਾਸੇ ਮੁਸਲਿਮ ਆਬਾਦੀ ਸੀ, ਅੱਗੇ ਆਬਾਦੀ ਕਹਿੰਦੇ ਆ ਬੰਬੇ ਵਾਲੇ ਖੂਹ ਸਾਈਡ 'ਤੇ ਮੁਸਲਮਾਨਾਂ ਦੀ ਆਬਾਦੀ ਹੈਗੀ ਸੀ। ਠੀਕ ਹੈ ਜੀ। ਅਤੇ ਇਹ ਕੀ ਚੌਂਕ ਦਾ ਨਾਂ ਕੀ ਹੈ? ਇਹ ਹਾਥੀ ਗੇਟ ਹੈ ਜੀ। ਠੀਕ ਹੈ। ਇਹਨੂੰ ਕਟਰਾ ਮੋਤੀ ਰਾਮ ਕਹਿੰਦੇ, ਹਾਥੀ ਗੇਟ ਦੇ ਅੰਦਰ ਇੱਕ ਕਲੋਨੀ ਹੈ ਵੱਸੀ ਹੋਈ ਜਿਹਨੂੰ ਕਟਰਾ ਮੋਤੀ ਰਾਮ ਕਹਿੰਦੇ। ਠੀਕ ਹੈ ਜੀ। ਠੀਕ ਹੈ ਜੀ। 47 ਤੋਂ ਪਹਿਲਾਂ ਇੱਥੇ ਮੁਸਲਿਮ ਆਬਾਦੀ ਸੀਗੀ? ਹੈਗੀ ਸੀ ਬਾ। ਠੀਕ ਹੈ ਜੀ, ਧੰਨਵਾਦ, ਬਹੁਤ ਬਹੁਤ ਮਿਹਰਬਾਨੀ। ਮਿਕਸ ਆਬਾਦੀ ਹੈਗੀ ਸੀ, ਮੁਸਲਮਾਨ ਵੀ ਹਿੰਦੂ ਸਾਰੇ। ਠੀਕ ਹੈ, ਠੀਕ ਹੈ ਜੀ, ਮਿਹਰਬਾਨੀ। ਜੇ ਤੁਸੀਂ ਸਾਡਾ ਯੂਟਿਊਬ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਤਾਂ ਜੋ ਸਾਡੀਆਂ ਲੇਟੈਸਟ ਵੀਡੀਓ, ਸ਼ਾਇਰੀ, ਇੰਟਰਵਿਊ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ, ਅਤੇ ਨਾਲ ਬੈਲ ਆਈਕੋਨ ਨੂੰ ਜ਼ਰੂਰ ਕਲਿੱਕ ਕਰੋ। ਧੰਨਵਾਦ।